मोस्ट इंपॉर्टेंट का एक्चुअली ये पॉइंट ऑफ व्यू था, सवाल मांग रहा है वो एक अजीब कहां गए, ठीक है, सॉल्युबिलिटी प्रोडक्ट केएसपी इन सागर वाली प्रोमिनेंटलो टॉपिक जो भी आहे के सॉल्युबिलिटी माना पर टॉपिक दिया एक नो जो सॉल्युबिलिटी यो जो सॉल्युबिलिटी प्रोडक्ट अच्छा हां ये सब गौर करो एक पान में लगा there are two types of ionic compounds but type hua hai ionic compound hai but type two types of ionic salt likha hai wala wo ionic salt mana ke mai adai ko theek hai ionic salt ya but type kena but type dis lo ਕਿਹੜਾ ਹੁੰਦਾ ਹੈ ਹਾਈਲੀ ਸਾਲਿਊਬਲ ਸਾਲਟ ਕਿਹੜਾ ਹੁੰਦਾ ਹੈ ਹਾਈਲੀ ਸਾਲਿਊਬਲ ਸਾਲਟ ਬਿਆ ਹੁੰਦਾ ਹੈ ਘੱਟ ਸਾਲਿਊਬਲ ਉਹਨਕੇ ਵਰੀ ਕੈਮਿਸਟਰੀ ਚਮਕੀ ਆ ਸਪੇਰਿੰਗਲੀ ਸਾਲਿਊਬਲ ਸਾਲਟ ਇਥੇ ਜੋ ਵਰਡ ਯੂਜ਼ ਕਰੇ ਸਕੋ ਦਾ ਸਲਾਈਟਲੀ ਮਨਾ ਘੱਟ ਕਿਹੜਾ ਸਾਲਟ ਹੁੰਦਾ ਹੈ ਹਾਈਲੀ ਸਾਲਿਊਬਲ ਇਨ ਵਾਟਰ ਜਾ ਸਾਲ ਕੁਨਾਇ ਸਪੇਰਿੰਗਲੀ ਸਾਲਿਬਲ ਇਨ ਵਾਟਰ ਗਨ ਗੋਰ ਸਮਝੋ ਅੱਛਾ ਜੇ ਕੇ ਹਾਈਲੀ ਸਾਲਿਬਲ ਨੇ ਕਿ ਛੜਿਓ ਜੇ ਕੇ ਤਾਂ ਜੇ ਬਿਨ ਕਿਸਮ ਦਾ ਸਾਲ ਤਮਾ ਬੁਧਾਇਆ ਦੋ ਹਾਈਲੀ ਸਾਲਿਬਲ ਕੀ ਚੇਬੋ ਸਟਰੋਂਗ ਇਲੈਕਟ੍ਰੋਲਾਈਟ ਜੇ ਕੋ ਜਲਦੀ ਆਇਨਸ ਟਾਈਪ ਇਹਨੇ ਕੇ ਚੇਬੋ ਸਟਰੋਂਗ ਇਲੈਕਟ੍ਰੋਲਾਈਟ ਜੇ ਕੇ ਪਾਣੀ ਮੇ ਘੱਟ ਸਾਲਿਬਲ ਹੁੰਦਾ ਹੈ ਉਹਨ ਕੇ ਕੈਮਿਸਟਰੀ ਚਮਦੀ ਆ ਵੀਕ ਇਲੈਕਟ੍ਰੋਲਾਈਟ ਅੱਛਾ ਇਹਨੇ ਉਹ ਮਤਲਬ ਕਿਉ ਹੇ ਸਾਲਟ ਆਇਨਾਈਜ਼ ਥੀ ਨਾਈਨ ਕੁਇਕਲੀ ਹੇ ਸਾਲਟ ਆਇਨਾਈਜ਼ ਥੀ ਨਾਈਨ ਕੁਇਕਲੀ ਐ ਹੇਡ ਕੇ ਸਾਲ ਕੇ ਨੂ ਆਇਨਾਈਜ਼ ਥੀ ਨਾਈਨ ਵੀਕਲੀ ਹਾ ਆਇਨਾਈਜ਼ ਵੀਕਲੀ ਸਲੋਲੀ ਹੇ ਜਲਦੀ ਆਇਨਾਈਜ਼ ਥੀ ਨਾਈਨ ਹੇ ਦੇਰ ਸਾ ਆਇਨਾਈਜ਼ ਥੀ ਨਾਈਨ ਟਾਪਿਕ ਪੁੰਜਵਾ ਸਾਲਿਬਿਲਟੀ ਪ੍ਰੋਡਕਟ ਹਾਣੇ ਮਾ ਬੁਧਾਇਆ ਤਾਂ ਆਗੇ ਤੇ ਇਹੋ ਜਿਹੋ ਟਾਪਿਕ ਆ ਉਹ ਹਿਨਨ ਦੇ ਰਿਹਾ ਹੈ ਕਿੰਜ ਲੈ ਇਹਨਨ ਦੇ ਰਿਹਾ ਹੈ ਸੋ ਚਾਲੀ ਕਰਾ sparingly soluble ya slightly soluble ek mein sawal aaya ho the term solubility product ye jo term hai solubility product jeke chemistry chamdi hai ksp solubility product is only applicable ye jo term hai wo sirf applicable hai kinje matlab applicable hai on sparingly soluble salt sparingly soluble salt it is not applicable mana heat term na istemal karo on highly soluble salt highly soluble salt sign ke applicable na karo mana he ko puro topic sa padhun tha you sirf aise hi na dena sparingly soluble salt jage pani mein nagar ਜਾਂ ਤਾਂ ਗਰਮ ਤਾਂ ਥੋੜਾ ਗਰਮ ਹਾਂ ਇੱਕ ਗੱਲ ਪੁੱਛੋ ਕਿਹੜਾ ਸਾਲ ਕੈਨ ਕੈਮਿਸਟਰੀ ਵਿੱਚ ਜਿਹੜਾ ਹਾਈਲੀ ਸਾਲਿਬਲ ਹੁੰਦਾ ਮੰਨੇ ਗਰੁੱਪ ਪਰ ਸਭ ਸਾਲ ਹਾਂ ਮਸਲਨ ਲਿਥੀਅਮ ਕਲੋਰਾਈਡ ਸੋਡੀਅਮ ਕਲੋਰਾਈਡ ਪੋਟਾਸ਼ੀਅਮ ਕਲੋਰਾਈਡ ਰੁਬੀਡੀਅਮ ਕਲੋਰਾਈਡ ਸੀਜ਼ੀਅਮ ਕਲੋਰਾਈਡ ਠੀਕ ਹਲ ਟੂਏ ਗਰੁੱਪ ਤੇ ਚੋ ਬੇਰੀਲੀਅਮ ਕਲੋਰਾਈਡ ਹਾਂ ਮੈਗਨੀਸ਼ੀਅਮ ਕਲੋਰਾਈਡ ਸਹੀ ਆ ਕੈਲਸ਼ੀਅਮ ਕਲੋਰਾਈਡ ਆਈ ਸਟ੍ਰੋਂਸ਼ੀਅਮ ਕਲੋਰਾਈਡ ਇਹ ਜਿਹੜੇ ਸਾਲਟ ਹੈ
ये देखिए वन ए ग्रुप जाए टू ए ग्रुप जाएंगे साल्ट, ये सब पानी में हाईली सॉल्युबल है। चाहे बाबा माना दिस टॉपिक इज नॉट कंसर्न विद दिस सर, ये टॉपिक इन साल्ट सा कंसर्न ना है, छोटी हुए साल्ट में जो पानी की गरी है वो साल्ट में जो पानी में गरी बने मुझे हां उन साल्ट के चेबो एक्स्ट्रा मिले चाहे बोल के पानी जो वीक है हमें वीक का कड़ा है इसको जे के साल्ट कैल्शियम जाए कैल्शियम क्लोराइड वो भी सभी बना कैल्शियम सल्फेट ठीक है कैल्शियम फ्लोराइड जे के साल्ट सिल्वर जाए AgCl सिल्वर क्लोराइड AgBr सिल्वर ब्रोमाइड AgI सिल्वर आयोडाइड जे के लेड का साल्ट है के जा लेड का PbCl2 लेड क्लोराइड PbSO4 लेड सल्फेट PbCO3 लेड कार्बोनेट नाला बताया कैल्शियम सल्फेट कैल्शियम फ्लोराइड सिल्वर क्लोराइड सिल्वर ब्रोमाइड सिल्वर आयोडाइड लेड क्लोराइड लेड सल्फेट लेड कार्बोनेट और जेके बेरियम का साल्ट है जी बेरियम कार्बोनेट बेरियम सल्फेट ईटीसी हां वो तो खड़ा है ना परमा चंद बाबा लिखा है कहां जा ਤਾਂ ਕਿ ਬਸ ਇਤਰੋ ਯਾਦ ਕਰਨਵਾ ਕੈਲਸ਼ੀਅਮ ਜਾਂ ਕੁਝ ਸਾਲਟ ਸਿਲਵਰ ਜਾਂ ਕੁਝ ਸਾਲਟ ਲੇਡ ਜਾਂ ਕੁਝ ਸਾਲਟ ਐ ਬੇਰੀਅਮ ਜਾਂ ਕੁਝ ਸਾਲਟ ਪਾਣੀ ਨੇ ਬਿਲਕੁਲ ਨਾਹਿਤ ਕਰਦਾ ਜਾਂ ਗਰਦਾ ਹੈ ਤਾਂ ਤਮਾਮ ਥੋੜਾ ਕਰਦਾ ਤਮਾਮ ਥੋੜਾ ਕਰਦਾ ਹੈ ਤਾਂ ਇਹੜੇ ਕਿਸਮ ਦੇ ਸਾਲਟ ਕੇ ਜੇ ਬੋਆ ਸਪੇਰਿੰਗਲੀ ਸਾਲਿਬਲ ਸਾਲਟ ਤੇ ਜਾਂ ਮਨ ਆ ਰਹੇ ਇਹਨੇ ਟਾਪਿਕ ਨੂੰ ਫੀਲ ਦੇ ਰਹੇ ਵਾ ਤਾਂ ਟਾਪਿਕ ਨੂੰ ਫੀਲ ਵਟੋ ਟਾਪਿਕ ਸਮਝ ਵਿੱਚ ਆਇਆ ਹਾਣੇ ਤਮਾਚੋ ਕੈਲਸ਼ੀਅਮ ਸਲਫੇਟ is sparingly soluble calcium sulfate dekho aap aur sparingly soluble salt da is wahi paas se aaye aaye ke paas se sparingly soluble salt da when it is put into the water when it is put into the water jada in a salt ke asa chhame vichna si water mein it ionizes very slowly it ionizes very slowly ye tamam ghat ionize thindo ਦੇਖੋ CaSO4 ਇਹਨੇ ਕਿ ਪਾਣੀ ਵਿੱਚ ਆ ਵਿਚੋਂ ਕਿਵੇਂ ਦਾ ਵਿਚੋਂ ਪਾਣੀ ਵਿੱਚ ਆ ਵਿਚੋਂ ਤਾਂ ਇਹ ਤਵਾ ਕੀ ਦੋ ਕੈਲਸ਼ੀਅਮ ਦਾ ਆਇਨਸ ਕੈਲਸ਼ੀਅਮ ਤੇ ਚਾਰਜ ਕਿਤੀ ਹੁੰਦੀ ਆ ਮੇਰਾ ਬੱਚਾ ਪਲੱਸ 2 ਐਂ ਦੋ ਤਵਾ ਕੀ ਦੋ SO4 ਦਾ ਆਇਨਸ ਸਲਫੇਟ ਦਾ ਆਇਨਸ ਐ ਸਲਫੇਟ ਤੇ ਕਿਤੀ ਚਾਰਜ ਹੁੰਦੀ ਆ ਮਾਈਨਸ 2 ਦੇਖੋ ਇਹ ਸਾਲਟ ਸ਼ਿਕਲ ਮੇ ਸੋਲਿਡ ਆ ਪਾਣੀ ਮੇ ਗਰੀ ਗਿਓ ਤਾਂ ਕੋਈ ਨਿਕੇ ਛਾਚੇ ਹੋ ਅਕਵਸ ਇਹ ਆਇਨ ਅਕਵਸ ਆ ਇਹ ਚਾਹੇ ਅਕਵਸ ਅਕਵਸ ਮਨਾ ਪਾਣੀ ਮੇ ਮਿਲਾਇਆ ਹਣ ਇਹ ਪਾਣੀ ਮੇ ਗਰੇ ਕਿਥੋ ਪਰ ਗਰੇ ਕਿਥੋ ਹਣੇ ਫਰਜ਼ ਕਿਉ ਹਜ਼ਾਰ ਮਾਲੀਕਿਊਲ ਹੈ ਹਣਾ ਮਾਲੀਕਿਊਲ ਹਜ਼ਾਰ ਕੀ ਜਾ ਬਾਬਾ ਕੈਲਸ਼ੀਅਮ ਸਲਫੇਟ ਦਾ ਉਹਨ ਹਜ਼ਾਰ ਮਾ ਇਕੜੋ ਯਾ ਬ ਮਾਲੀਕਿਊਲ ਛਾਤੀ ਦਾ ਬਸ ਪਗ ਜਾਨੀ ਦਾ ਹਜ਼ਾਰ ਮਾ ਸਿਰਫ ਕਿਤਨਾ ਮਾਲੀਕਿਊਲ ਬਾਬਾ ਗਰਦ ਪਾਣੀ ਮੇ ਹਿੱਕੀ ਅੰਬ ਬਾਕੀ ਯਾ ਸਭ ਮਾਲੀਕੂਲ ਪਾਣੀ ਨੇ ਹੀ ਪਿਆ ਹੁੰਦਾ ਪਰ ਇਹ ਜੋ ਮਤਲਬ ਆ ਹੈ ਪਾਣੀ ਕੇ ਕਬੂਲ ਇਹ ਸਭ ਪਾਣੀ ਕੇ ਕਬੂਲ ਕਰਨਾ ਹੈ ਬੱਚਾ ਪਰ ਇਹ ਸਾਲਟ ਪਾਣੀ ਸਠਾ ਹੈ ਜੋ ਨਾ ਹੈ ਅੱਛਾ ਕੋ ਛਾ ਸੀ ਦਵਾ ਐਂਡ ਇਕੁਇਲੀਬ੍ਰੀਅਮ ਇਜ਼ ਇਸਟੈਬਲਿਸ਼ਡ ਐਂਡ ਇਕੁਇਲੀਬ੍ਰੀਅਮ ਇਜ਼ ਇਸਟੈਬਲਿਸ਼ਡ ਇਕੁਇਲੀਬ੍ਰੀਅਮ ਪੈਦਾ ਥੀ ਦਵਾ ਇਕੜੋ ਹਿੰਜੇ ਵਿੱਚ ਮੇ ਵਿਓਕੇ ਜੇ ਵਿੱਚ ਮੇ ਹਿੰਜੇ ਵਿੱਚ ਮੇ ਅੱਛਾ ਹਿੰਨ ਸਾਲਟ ਕੇ ਪਿਆ ਸਾਂਚੇ ਬੋਆ ਅਨਡਿਜ਼ਾਬ ਤੇ ਗਰੇ ਹੋਂਦੋ
ਬਾਬਾ ਕਿ ਹਜ਼ਾਰ ਮਾਂ ਪਿਆਰ ਪਿਆ ਖਪਾਏ ਛੱਡਿਆ ਮਾਂ ਬੜੀ ਮੇਰੀ ਸਾਬੋ ਇੱਜ਼ਤ ਕਰੀ ਨੋ ਹਜ਼ਾਰ ਮਾਂ ਪਿਆਰ ਬਰ ਪਿਆ ਖਪਾਏ ਛੱਡਿਆ ਘਣਾ ਪੈਸਾ ਬਚਾ ਸੀ 998 ਰੁਪਿਆ ਹਾਣੇ ਉਹ ਕਦੇ ਬੁਝਾਈ ਨਾ ਉਹ 998 ਹਜ਼ਾਰ ਪਰ ਪੈਨ ਨੁਕਸਾਨ ਦੇ ਨਾ ਵੱਡੀ ਗੱਲ ਨਹੀਂ ਮਾਣੇ ਸੋ ਇਹ ਅੰਟਿਜ਼ਾਲਵਾ ਅੰਟਿਜ਼ਾਲਵਾ ਮਾਣੇ ਨਹੀਂ ਸਿਹਤ ਤੇ ਤਬੀਅਤ ਤੇ ਕੀ ਕਿਸਮ ਦਾ ਫਰਕ ਨਾ ਆਇਓ ਅੱਛਾ ਇਹ ਚਾਹੇ ਇਹ ਨੂੰ ਡਿਜ਼ਾਲਵ ਦਿਸੋ ਤਾਂ ਇਕੁਇਲੀਬ੍ਰੀਅਮ ਪੈਦਾ ਕੀ ਜੋ ਕਿ ਜੇ ਵਿੱਚ ਮੇ ਬਿਟਵੀਨ ਅਨਡਿਜ਼ਾਲਵ ਸਾਲਟ ਬਿਟਵੀਨ ਅਨਡਿਜ਼ਾਲਵ ਸਾਲਟ ਐਂਡ ਇਟਸ ਡਿਜ਼ਾਲਵ ਆਇਨਸ ਐਂਡ ਇਟਸ ਡਿਜ਼ਾਲਵ ਆਇਨਸ ਹਾਣੇ ਮੁਕੇ ਸੱਚੀ ਬੁਧਾਇਓ ਜਿੱਥੇ ਵੀ ਇਕੁਇਲੀਬ੍ਰੀਅਮ ਹੁੰਦੋ ਆ ਜਿੱਥੇ ਵੀ ਇਕੁਇਲੀਬ੍ਰੀਅਮ ਹੁੰਦੋ ਆ ਲਾ ਆਫ ਮਾਸ ਸੈਕਸ਼ਨ ਨੂੰ ਜੋ ਕਿ ਸੀ ਲਿਖਣੋ ਚਾ ਲਿਖਣੋ ਬਾਬਾ ਕੇ ਸੀ ਤਮਾ ਲਿਖਾਂ ਨੇ ਲੋ ਕੇ ਸੀ ਕੇਸੀ ਨੇ ਪੁੱਟ ਪ੍ਰੋਡਕਟ ਮਥਾ ਲਿਖ ਲਿਆ ਰਿਐਕਟਰ ਦੇਖੋ ਅੱਛਾ ਲਿਖੋ CA+2 ਸਹੀ ਗੱਲ ਦਿਓ ਕਿਹੜਾ ਬੁਝਾ ਭਾ SO4-2 ਡਿਵਾਈਡਡ ਬਾਈ ਰਿਐਕਟਰ ਕਿਹੜਾ CaSO4 ਹਾਂ ਇਹ ਸਵਾਲ ਆ ਤਾਂ ਸਵਾਲ ਇਹ ਹੋਆ ਤੇ ਜਿਹੜੀ ਟ੍ਰੇ ਸ਼ੀਟ ਮਾ ਲਿਖੋ 1-3 ਇਹਨਾਂ ਨੂੰ ਉਹ ਕਿਹੜੀ ਸ਼ੈ ਆ ਜਿਹਦੀ ਤਬੀਅਤ ਤੇ ਅਸਰ ਲੱਗੋ ਪਵੇ ਇਹ ਚੁਨੇ ਗਰੇ ਗੁੰਦ ਬਾਬਾ ਹੇਤ ਗਰੇ ਲਨ ਇਹ ਵੀ ਕਰੇ ਲਾ ਇਹ ਵੀ ਕਰੇ ਲਾ ਇਹ ਨਥੋ ਗਰੇ ਮਨ ਜੇ ਕੋ ਨਗਰੇ ਉਹਨਾਂ ਕੇ ਚਵਦਾ ਸੀ ਨਾ ਕਾਂਸਟੈਂਟ ਚਾ ਜਨਾ ਸੀ ਦਿਸੋ 8 ਇਕੁਇਲੀਬ੍ਰੀਅਮ ਤੇ ਦ ਕਨਸੈਂਟ੍ਰੇਸ਼ਨ ਆਫ ਸੋਲਿਡ ਕੈਲਸ਼ੀਅਮ ਸਲਫੇਟ ਕੀਰਾ ਬਾਬਾ ਕੈਲਸ਼ੀਅਮ ਸਲਫੇਟ ਇਕੁਇਲੀਬ੍ਰੀਅਮ ਤੇ ਇਹਦੀ ਕਨਸੈਂਟ੍ਰੇਸ਼ਨ ਛਾ ਹੁੰਦੀ ਆ ਕਾਂਸਟੈਂਟ ਹੁੰਦੀ ਆ ਤਬੀਅਤ ਤੇ ਸਰ ਨਾ ਇਹ ਪੁਆਇੰਟ ਜਾਏ ਤੇ ਕਾਂਸਟੈਂਟ ਲਿਖੋ KC ਚਾ ਲਿਖੰਦੋ ਬਾਬਾ CA+2 ਉਹ ਚਾ ਲਿਖੰਦੋ ਬੱਚਾ SO4-2 ਡਿਵਾਈਡਡ ਬਾਈ ਇਹਨੇ ਚਾਹੇ ਤੇ ਚਾ ਲਿਖੰਦੋ ਮੁੰਡਾ ਬੱਚਾ ਕਾਂਸਟੈਂਟ ਹਾਣੇ ਸੱਚੀ ਬੁਧਾਇਓ ਮਿਥ ਪੜੀ ਦਵ ਇਹ ਡਿਵਾਈਡ ਕਰੋ ਕਰੇ ਕਾਂਸਟੈਂਟ ਇਹਦੇ ਚਾ ਕਰੋ ਮਲਟੀਪਲਾਈ KC ਮਲਟੀਪਲਾਈ ਚਾ ਕਾਂਸਟੈਂਟ ਇਜ਼ ਇਕੁਅਲ ਟੂ ਚਾ ਬੱਚੋ ਮੁੰਡਾ ਬਾਬਾ CA+2 ਬੱਚੋ CA+2 ਦਿਓ ਚਾ ਬੱਚੋ SO4-2 ਹਾਣੇ ਮੈਥਮੈਟਿਕ ਚ ਵੇਦੀ ਜਦ ਕੇ ਬਬਾ ਕਾਂਸਟੈਂਟ ਪਾਣ ਮੇ ਮਲਟੀਪਲਾਈ ਕਰਨਾ ਹੈ ਤਾਂ ਨਿਊ ਕਾਂਸਟੈਂਟ ਵਿਲ ਬੀ ਡਿਵੈਲਪਡ ਨੋ ਕਾਂਸਟੈਂਟ ਪੈਦਾ ਹੋ ਕੇ ਸੀ ਇਹ ਮਲਟੀਪਲਾਈ ਕਰਨਾ ਨੋ ਕਾਂਸਟੈਂਟ ਚਾਹੇ ਸਾਲਿਬਿਲਟੀ ਪ੍ਰਾਪਤ ਕੇ ਇਸ ਜੇ ਕੋ ਆਪਣਾ ਹੈ ਕੇ ਐਸ ਪੀ ਇਜ਼ ਇਕੁਅਲ ਟੂ CA+2 ਦਿਓ ਚਾ ਬੱਚੋ SO4-2 ਹਾਣੇ ਕੈਮਿਸਟਰੀ ਪੜੀ ਦੋ ਹਾਣੇ ਸਵਾਲ ਹੈ ਤੁਹਾਡਾ ਇਹ ਆਏ ਚਾ ਬਾਬਾ ਆਇਨਾ ਇਹ ਚਾਹੇ ਆਇਨਾ ਭਈ ਬ੍ਰੈਕਟ ਮੇ ਬੰਦਨ ਅਗਰ ਭਈ ਬ੍ਰੈਕਟ ਮੇ ਬੰਦਨ ਤੇ ਮਨਾ ਇਹ ਛਾਤਾ ਕਰਨ ਮਲਟੀਪਲਾਈ ਡਿਵਾਈਡ ਪਲੱਸ ਯਾ ਮਾਈਨਸ ਅੱਛਾ ਹਾਣੇ ਮਲਟੀਪਲਾਈ ਕਰ ਕਰਨ ਤੇ ਡੈਫੀਨੇਸ਼ਨ ਥੰਦੀ ਕੇਐਸਪੀ ਦੀ ਡੈਫੀਨੇਸ਼ਨ ਕੇਐਸਪੀ ਦੀ ਡੈਫੀਨੇਸ਼ਨ ਆ ਡੈਫੀਨੇਸ਼ਨ ਦਿੱਤੋ ਇਟ ਇਜ਼ ਦ ਪ੍ਰੋਡਕਟ ਆਫ ਲਿਖਾਂ ਇਟ ਇਜ਼ ਦ ਪ੍ਰੋਡਕਟ ਆਫ ਮੋਲਰ ਕਨਸੈਂਟ੍ਰੇਸ਼ਨ it is the product of molar concentration of positive ion and negative ion ion hai ki ki concentration hai baba of positive ion and negative ion theek hai at any given temperature is called solubility ਇਹਨਾਂ ਕੇ ਛਾਚੇ ਬੋ ਮੁੰਡਾ ਬੱਚਾ ਸਾਲਿਊਬਿਲਿਟੀ ਰੱਖ ਓਕੇ ਥਿਓ ਹੈ ਸਾਲਿਊ ਮਾ ਮਥਾ ਸਟਾਰਟ ਕਰੋ ਦਿਸੋ ਸਜੋ ਸਮਝਾਈ ਨੋ ਆਇਓ ਸਮਝਾਣ ਦਾ ਪੋਤਾ ਕੇ ਐਗਜ਼ਾਮਪਲ ਲੈਣੋ ਐਗਜ਼ਾਮਪਲ ਕਾ ਪੋ ਹੈ ਲਾਸਟ ਫਾਰਮ ਆਇਓ
कि जो लास्ट फॉर्म हम जब बाबा ईआई केएसपीटी डेफिनेशन राइट माने हिकरो आइन उनकी कंसंट्रेशन बियो आइन उनकी कंसंट्रेशन वो बई कंसंट्रेशन पाण में मल्टीप्लाई जो कर एंड जब हम वर्ड मल्टीप्लाई इन दुआ तो सच बुझायो सच चले ना द प्रोडक्ट ऑफ मोलर कंसंट्रेशन ऑफ पॉजिटिव एंड नेगेटिव आइन एट एनी गिवन टेंपरेचर इज कॉल्ड सॉल्युबिलिटी प्रोडक्ट ओके थियो ना थियो अरे ताने की पिक्चर बट बाबा के कागज समझ में आ जे पहुंच बाबा पूछे में बयान करन ला क्या ना बुझाने ला क्या आदर्श करन ला वो हम बनायो सॉल्युबिलिटी प्रोडक्ट हां शायद सॉल्युबिलिटी इट इज द नंबर ऑफ ग्राम इट इज द नंबर ऑफ grams of substance k substance cha gram hujan in 100 gram of solvent ghane gram me gari vajan 100 gram of solvent at a particular temperature at a particular khas temperature de inage che boys called solubility baba solubility ki mana hai pani me hal thiyan wali taakat पानी में हल थियण वाली ताकत माने दिस सफा सोलो द इट इज द नंबर ऑफ ग्राम माना केतरा ग्राम खणो था के जा बाबा सबस्टेंस जा उन ग्रामन के केतरे ग्रामन में गारियो था 100 ग्राम सॉल्वेंट में गारियो था गारी दर में गारियो था के खास टेंपरेचर दे के छाचे बो सॉल्युबिलिटी जी एक मशहूर एग्जांपल आ सोडियम क्लोराइड लूण जब ता खाइंदा एक ता खाइंदा अच्छा ते तो इन जा 37 ग्राम घणा ग्राम अच्छा एक लोग इकड़ी गाल एने जो मास आ ट्रेवी सोडियम ने मास गणवा ट्रेवी क्लोरीन जो मास आ 23.5 इने के तना कयो जोड़ जवाब इनो 58.5 हाने NaCl जो ए मोलर मास तो ए छाए मुजा बच्चा मोलर मास सो मा घणा ग्राम के 37 ग्राम ऑफ NaCl डिसॉल्व इन 100 ग्राम ऑफ वाटर एट 0 डिग्री सेंटीग्रेड अरे समझ जा गल टेंपरेचर केतरो हो जे 0 0 का मथे ना 0 का मथे कंदो ना ओहे हिन जी जका सॉल्युबिलिटी आ वो 37 ना मत मथे मथे सॉल्युबिलिटी वधदी टेंपरेचर वधाने सा सॉल्युबिलिटी अरे डायरेक्ट सॉल्वेंट हो गया ना एक खंडरा खंडर पानी में थदे पानी में कौन कर दिया पर गर्म पानी में दिया ਕਰੀ ਵੀ ਜੇ ਹਾਂ ਸੋ ਇਥੇ ਸੋਡੀਅਮ ਕਿਲੋਰਾਈਡ ਦਾ ਕਿਤਨਾ ਗ੍ਰਾਮ ਕਰਨਦਾ 37 ਗ੍ਰਾਮ ਕਿਤਰੇ ਪਾਣੀ ਦੇ ਗ੍ਰਾਮਨ ਮੇ 100 ਗ੍ਰਾਮਨ ਮੇ ਜਨਾ ਟੈਂਪਰੇਚਰ ਕਿਤਰੋ ਹੋ ਜੇ ਹਾਂ ਮੈਂ ਤਾਂ ਪੁੱਛਾਂ ਸੋਡੀਅਮ ਕਿਲੋਰਾਈਡ ਦੀ ਸੋਲਿਬਿਲਟੀ ਛਾ ਹੈ ਕਿਤਰੇ ਟੈਂਪਰੇਚਰ ਤੇ ਹਾਂ ਅਗਰ 0 ਹਾਂ ਮਥੇ ਹਲੋ 10 20 30 40 50 ਤਾਂ ਉਹ 37 ਹਾਂ ਮਥੇ ਹਲੋ 40 50 60 ਗ੍ਰਾਮ ਦੀ ਗਈ ਸਕਦਾ सो इन टॉपिक के बाबा छाचे वो सॉल्युबिलिटी चे वो हाने बुझो हाने असन सॉल्युबिलिटी घट था पण असन टॉपिक करो केएसपी चे तो केएसपी इज इक्विलिब्रियम कांस्टेंट केएसपी चाहे हां लाइक अदर इक्विलिब्रियम कांस्टेंट जी एम या इक्विलिब्रियम कांस्टेंट होता है ये है भी इक्विलिब्रियम कांस्टेंट का या इक्विलिब्रियम कांस्टेंट केड़ा पढ़ा था केपी पढ़ियो तो केसी पढ़ियो तो केएक्स पढ़ियो तो केएम पढ़ियो तो ये सब इक्विलिब्रियम कांस्टेंट है तो हे बचा है इक्विलिब्रियम कांस्टेंट इट ओनली डिपेंड ये सिर्फ ही सिर्फ डिपेंड कर दो कहते टेंपरेचर
I have a kitchen dependent on that. Temperature. You swallow it, you make it no thing. ਠੀਕ ਆ ਤਾਂ ਜੋ ਇਕੁਲੀਬ੍ਰੀਅਮ ਕਾਂਸਟੈਂਟ ਆ ਉਹ ਕਿਤੇ ਡਿਪੈਂਡ ਕਰਦਾ ਮੈਂ ਕਿਹਦਾ ਪੁੱਛਾਂ ਸਵਾਲ ਦਾ ਜਵਾਬ ਕੀ ਹੁੰਦਾ ਹੈ ਏ ਕਨਸੈਂਟ੍ਰੇਸ਼ਨ ਤੇ ਡਿਪੈਂਡ ਕਰਦਾ ਬੀ ਟੈਂਪਰੇਚਰ ਤੇ ਡਿਪੈਂਡ ਕਰਦਾ ਸੀ ਪ੍ਰੈਸ਼ਰ ਤੇ ਡਿਪੈਂਡ ਕਰਦਾ ਬੀ ਕੈਟਲਿਸਟ ਤੇ ਡਿਪੈਂਡ ਕਰਦਾ ਈ ਆਲ ਆਫ ਥੀਸ ਤੇ ਡਿਪੈਂਡ ਕਰਦਾ ਟੈਂਪਰੇਚਰ ਬਾਹਰ ਛਾ ਕਰਨਾ ਹੈ ਕਨਸੈਂਟ੍ਰੇਸ਼ਨ ਪ੍ਰੈਸ਼ਰ ਟੈਂਪਰੇਚਰ ਕੈਟਲਿਸਟ ਸਭਨੀ ਆਲ ਆਫ ਥੀਸ ਕਰੇਗਾ ਆਲ ਆਫ ਥੀਸ ਨਾ ਪੁੱਟ ਇਕੁਲੀਬ੍ਰੀਅਮ ਕਾਂਸਟੈਂਟ ਸਿਰਫ ਮੈਂ ਸਿਰਫ ਸਿਰਫ ਮੈਂ ਸਿਰਫ ਕੇ ਸਟੇਟਮੈਂਟ ਕਰਦਾ ਟੈਂਪਰੇਚਰ ਸਾ ਬਾਹਰ ਕੇ ਜਨਾ ਚੀ ਤਾਂ ਲੀ ਚੱਕੀ ਆ ਪ੍ਰਿੰਸੀਪਲ ਮੇ ਪੜਾਏ ਹੋ ਤਾਂ ਜਦ ਕਨਸੈਂਟ੍ਰੇਸ਼ਨ ਕੇ ਵਧਾਇਆ ਥਾ ਜਾਂ ਘਟਾਇਆ ਥਾ ਤਾਂ ਇਕੁਲੀਬ੍ਰੀਅਮ ਬਿਗੜ ਜਾਂਦਾ ਆ ਪੜਾਏ ਹੋ ਤਾਂ ਭਲੇ ਕਲੋ ਬੋਲੇ ਕਿ ਦਿਸੋ ਇਕੁਲੀਬ੍ਰੀਅਮ ਬਿਗੜ ਜਾਂਦਾ ਤਾਂ ਪੋ ਤਮਨ ਕਨਸੈਂਟ੍ਰੇਸ਼ਨ ਤੇ ਡਿਪੈਂਡ ਕਰੇ ਤਾਂ ਇਕੁਲੀਬ੍ਰੀਅਮ ਤਾਂ ਉਹਨਾਂ ਕੇ ਮਾ ਜਵਾਬ ਨਹੀਂ ਹੋਵਾ ਇਕੁਲੀਬ੍ਰੀਅਮ ਥੋੜੇ ਟਾਈਮ ਲਈ ਡਿਸਟਰਬ ਥੀ ਵਰੀ ਨੋ ਇਕੁਲੀਬ੍ਰੀਅਮ ਇਹਰ ਟਚਿੰਗ ਨੂੰ ਆਖ ਜੇ ਇਸਟੈਬਲਿਸ਼ ਨੋ ਇਕੁਲੀਬ੍ਰੀਅਮ ਤੇ ਥੀ ਨੂੰ ਆ ਪਰ ਟੈਂਪਰੇਚਰ ਕੇ ਵਧਾਇਆ ਸਾਂ ਜਾਂ ਘਟਾਇਆ ਸਾਂ ਨੋ ਇਕੁਲੀਬ੍ਰੀਅਮ ਇਦੋ ਹੀ ਨਾ ਮਨ ਇਕੁਲੀਬ੍ਰੀਅਮ ਇਨ ਦਬਾਅ ਦੀ ਗੋ ਟੈਂਪਰੇਚਰ ਉਹ ਸ਼ਿਆ ਜੇ ਗਾ ਇਕੁਲੀਬ੍ਰੀਅਮ ਕਿ ਚੱਕਾ ਦਿਆ ਦਬਾਅ ਕਰ ਦਿਆ ਡਿਸਕ੍ਰਾਈਬ ਕਰ ਦਿਆ ਸੋ ਮਨ ਇਕੁਲੀਬ੍ਰੀਅਮ ਸਿਰਫ ਮੈਂ ਸਿਰਫ ਕੇ ਸਾਂ ਚੇਂਜ ਨੂੰ ਵਰਕ ਆ ਹਾਣੇ ਮੁਝੋ ਗਾ ਯਾਦ ਰੱਖ ਮੁਝੀ ਗਾ ਯਾਦ ਰੱਖ ਜੋ ਜੱਟਾਂ ਵੀ ਇੰਟਰੀ ਮੈਂ ਇਹੋ ਸਵਾਲ ਜੇ ਉਹਨ ਵਿੱਚ ਵੇ ਹੈ ਇਕੁਲੀਬ੍ਰੀਅਮ ਕਾਂਸਟੈਂਟ ਹੈ ਲੇਕਿਨ ਕਿੱਥੇ ਡਿਪੈਂਡ ਕਰਦਾ ਤਾਂ ਤਾਂ ਜਵਾਬ ਓਨਲੀ ਐਂਡ ਓਨਲੀ ਚਾਹ ਰਿਹਾ ਨਾ ਟੈਂਪਰੇਚਰ ਅਜੀ ਗਾ ਯਾਦ ਰੱਖ ਜੋ ਜੀ ਇਹ ਗਲਤੀ ਕਿ ਉਹਨੇ ਡਿਸਿੰਗ ਪੜ੍ਹਨ ਹੋ ਗਿਆ ਇਹ ਗੱਲ ਯਾਦ ਰੱਖ ਇਹ ਗਲਤੀ ਕੇਰ ਰੱਖ ਖਾਸ ਤੌਰ ਤੇ ਬਸ ਹਾਂ ਜੇ ਗੱਲ ਨੂੰ ਗਲਤੀ ਕਰਨਾ ਮੈਂ ਪਾਸੇ ਕਰ ਦੂ ਠੀਕ ਆ ਬਾਬਾ ਸੋ ਇਹ ਕਾਫੀ ਇੰਪੋਰਟੈਂਟ ਸ਼ੇ ਆ ਹਾਣੇ ਬੁਝੋ ਹਾਣੇ ਟਾਪਿਕ ਸੀ ਆਪ ਇੱਕੋ ਟਾਪਿਕ ਕਿਹੜਾ ਆ ਬਾਬਾ ਕੇਸ ਇਹੋ ਟਾਪਿਕ ਕਿਹੜਾ ਆ ਸਾਲਿਬਿਲਿਟੀ ਆ ਬੁਝੋ ਮਾ ਤਾਂ ਕਿ ਮੈਂ ਟਾਪਿਕ ਪੜਾਇਆ ਇੱਕੜੇ ਕੇ ਡਿਟੇਲ ਸਾਂ ਪੜਾਇਆ ਉਹਨੇ ਉਹਨਾਂ ਨੂੰ ਸ਼ਾਇਦ ਸਾਲਿਬਿਲਿਟੀ ਪੜਾ ਦਿਓ ਕਿਹੜਾ ਟਾਪਿਕ ਆ ਸਾਲਿਬਿਲਿਟੀ ਹਾਣੇ ਜੀ ਤਾਂ ਨਾ ਪਹਿਲੇ ਚੈਪਟਰ ਮੇ ਪੜਿਓ ਮੋਲ ਹੀ ਮਾਸ ਮੋਲ ਮਿਲੇ ਨੂੰ ਜੇ ਤਾਂ ਮਾਸ ਬੋਲੇ ਬਾਰੇ ਖਾ ਲਿਓ ਮਾਸ ਮਿਲੇ ਨੂੰ ਜੇ ਮੋਲ ਬੋਲੇ ਬਾਰੇ ਖਾ ਲਿਓ ਇਹ ਹੀ ਵਾਰੀ ਛਾਤੀ ਦੋ ਸਾਲਿਬਿਲਿਟੀ ਮਿਲੇ ਨੂੰ ਜੇ ਤਾਂ ਛਾ ਪੁੱਛਦੋ ਕੇਸ ਵੀ ਅਜੇ ਕੇਸ ਵੀ ਮਿਲੇ ਨੂੰ ਜੇ ਛਾ ਪੁੱਛਦੋ ਸਾਲਿਬਿਲਿਟੀ ਉਹ ਜੋ ਪਹਿਲੋ ਕੇਸ ਆ ਹੈ ਨੰਬਰ ਫਸਟ ਕੈਲਕੂਲੇਸ਼ਨ ਆਫ ਕੇਸ ਵੀ ਪਹਿਲਾ ਪਹਿਲਾ ਹਨ ਦੇ ਪ੍ਰੋਬਲਮ ਹੀ ਨਾ ਮੈਂ ਸਿਖਾ ਰਿਹਾ ਦੋ ਸਫਾ ਈਜ਼ੀ ਪ੍ਰੋਬਲਮ ਚੱਲ ਗਿਆ ਕੈਲਕੂਲੇਸ਼ਨ ਆਫ ਕੇਸ ਵੀ ਅੱਛਾ ਕਿਵੇਂ ਕੈਲਕੂਲੇਟ ਕਰਦਾ ਫਰਮ ਸਾਲਿਬਿਲਿਟੀ ਇਸੋ ਮੈਂ ਮੈਂ ਇੱਕ ਗੱਲ ਲਿਖਾ ਦੋ ਇਫ ਵੀ ਆਰ ਗਿਵਨ ਜੇ ਕਿਹੜਾ ਅਸਾਂ ਕੇ ਮਿਲੇ ਹੋ ਜੇ ਛਾ ਮਿਲੇ ਹੋ ਜੇ ਬੱਚਾ ਸਾਲਿਬਿਲਿਟੀ ਮਿਲੇ ਹੋ ਜੇ ਸਾਲਿਬਿਲਿਟੀ ਮਿਲੇ ਹੋ ਜੇ ਵੀ ਕੈਨ ਫਾਈਂਡ ਅਸਾਂ ਛਾ ਕਰ ਸਕੂਦਾ ਫਾਈਂਡ ਛਾ ਫਾਈਂਡ ਕਰ ਸਕੂਦਾ ਬਾਬਾ ਕੇਸ ਸੋ ਵੀ ਕੈਨ ਫਾਈਂਡ ਕੇਸ ਸਹੀ ਆ ਅਨ ਇੰਟੀਗਰਲ ਪ੍ਰੋਬਲਮ ਨਿਊਮਰੀਕਲ ਆ ਤਾਂ ਜੇ ਕਿਤਾਬ ਵਾਲਾ ਨਿਊਮਰੀਕਲ ਮਾ ਨਾਇਮ ਖਿਆ ਮਾ ਪਾਂ ਜਾ ਕਰੀ ਆਇਆ ਉਹੇ ਮਾ ਤਾਂ ਕਿ ਕਰਾਇਆ ਦੋ ਘਰ ਵਜੀ ਤਾਂ ਕਿਤਾਬ ਵਾਲਾ ਨਿਊਮਰੀਕਲ ਪਾਂ ਕਰੋ ਕਰੇ ਆਰਾਮ ਸੇ ਆਇਨ ਤੇ ਇੰਟੀ ਮੇ ਨਿਊਮਰੀਕਲ ਅਚੀ ਸਕੇ ਥੋ ਨਠਾ ਨਹੀਂ ਕਰ ਆਇਆ ਆਇਲ ਵੀ ਆਇ ਭਰੇ ਕੋਈ ਤਾਂ ਚੈੱਕ ਕਰ ਜੇ ਕੋ ਬੁੱਕ ਕਲ ਮਾ ਸਜੈਸਟ ਕਰਾਇਆ ਤਾਂ ਆਗੇ ਇਨ ਮੇ ਵੀ ਇੰਟਾ ਪ੍ਰੋਬਲਮ ਆ ਅੱਛਾ ਉਤਾਂ ਵੀ ਨਖਿਆ ਮਾ ਪਾਂ ਜੇ ਸਭ ਸੇ ਇਹ ਕਿਹੜਾ ਸਾਲ ਦਾ ਬਾਬਾ ਲੇਟ ਸੇ is a salt ya sparingly soluble salt which I have is sparingly soluble salt and its solubility at 25 degree centigrade is value dil check kiya is ye hame mila hai takriban 0.46 gram per deciliter 0.46 gram per deciliter
calculate case, calculate its case. थोड़ा प्रॉब्लम है समझो. PbF2 माना लेड फ्लोराइड is a sparingly soluble salt and its solubility at 25 degree centigrade is 0.46 gram. ana ena chamme dela gram mein theek gram ke convert karo kono mole mein ya point mujhe zehn rakh je already ite mole mile lo je to chhed chhad na hai karni par je gram mile lo je to ke chamme convert karo kono mole mein mole ka formula kya hai well done given mass mana molar mass ko mana calculated se case ane nikal bachcho and mana number of mole given mass ke likhna hai dm sum molar mass ke likhna hai dm sum ane baba gal bachcho given mass ke 0.46 eva 0.46 divided by ane molar mass ke jo bolno pbf ane bachcho lead jo mass hua 107.2 ane fluorine jo mass hua 19 ਹਲੋ ਮਾਸ ਨੂੰ ਕਹਿੰਦੇ ਹੋ 19 ਪਰ ਇੱਥੇ ਘਣਾ ਫਲੋਰੀਨ ਹੈ ਪਰ 19 ਇਸ ਦੇ ਅੰਦਰ ਘਣੋ ਕੀਤੋ 83 ਇਹਨੇ ਕੇ ਜੋੜ ਕੰਦੋ 245.2 ਜਵਾਬ ਸਹੀ ਹੈ 245.2 ਹਾਂ ਇਹਨੇ ਕੇ ਚਲਾ ਹੋ ਬਾਬਾ ਆਏ ਕਿ ਮੈਂ ਕੈਲਕੂਲੇਟ 145.2 ਨਾ ਬੋ ਗਲਤੀ ਗਈ ਨਾ ਇਹਨੇ ਜੋ ਮਾਸ ਆਏ 207.2 ਹਾਂ 207.2 ਪਲੱਸ 83 ਕੀ ਵੀ 245.2 अब आने में मुझे जवाब पढ़ो 0.46 के डिवाइड के हो 245 पर बस पावर में ही लो पावर बार में लो पावर बार में 0.0018 माना ही पॉइंट हेडे खनी में ना 1.8 इनटू 10 रेस पावर हेडे सो बाबा इन पॉइंट के इतना खनी किथे पहुंचाए वो इते ਤੇ ਇਹ 1.8 ਹਨੇ ਖਣਾ ਦਾ 1 ਬਾ 3 ਮਾਈਨਸ ਸਹੀ ਆ 1.8 ਇਨਟੂ 10 ਪਾ ਮਾਈਨਸ ਹਨੇ ਫਰਸਟ ਜੋ ਪਹਿਲਾ ਇਕੁਏਸ਼ਨ ਲਿਖੋ PbF2 ਇਕੁਏਸ਼ਨ ਹਨੇ ਇਹਨੇ ਕਿ ਛੋੜਿਓ ਇਕੜਾ ਆਇਨ ਮਿਲਾ ਦਾ ਕਹਿੰਜਾ PB ਦੇ ਚਾਰ ਜੁੜਿਆ ਪਲੱਸ 2 ਜਾਂ ਕੀ ਜਾ ਆਇਨ ਮਿਲਾ ਦਾ F ਤੇ ਮਾਈਨਸ ਖਣਾ F ਹੈ ਬਾਬਾ ਬਾ ਇੰਜਾ ਦੋ 2F ਮਾਈਨਸ ਇਹ ਹਨੇ ਬਦੋ ਹਾਨੇ ਹਿੰਦੀ ਦੀ ਕਨਸੈਂਟ੍ਰੇਸ਼ਨ ਕਿਤਰੀ ਆ ਬਾਬਾ ਉਹ ਆਦਾਂ ਸੜੀਆ 1.8 ਇਨਟੂ 10 ਰੇਸ ਪਾਵਰ ਮਾਈਨਸ 3 ਇਹ ਕੱਢੀ ਦੋ ਠੀਕ ਹਾਨੇ ਬਦੋ ਜੇ ਕਿਹੜਾ ਟਾਈਮ ਅਨਿਆ ਗੁਜ਼ਰੋ ਹੀ ਤਾਂ ਹੈ ਤਾਂ ਇਹਨੇ ਦੀ ਕਨਸੈਂਟ੍ਰੇਸ਼ਨ ਕਿਤਰੀ ਹੋਗੀ 0 ਇਹਨੇ ਦੀ ਕਨਸੈਂਟ੍ਰੇਸ਼ਨ ਕਿਤਰੀ ਹੋਗੀ 0 ਅੱਛਾ ਕੁਝ ਟਾਈਮ ਕਾ ਪਹੁੰਚਾਈਂਦੋ ਇਕੁਲੀਬ੍ਰੀਅਮ ਬਚੀਂਦੋ ਇਕੁਲੀਬ੍ਰੀਅਮ ਤੇ ਬਦੋ ਹਾਨੇ ਹਿੰਨ ਜੋ ਕਿਤਰੋ ਅਮਾਉਂਟ ਆ ਪੁੱਤਰ 1.8 into 10 power minus 3 ਤਹਿਨ ਜੋ ਉਠਾਂਦੋ 1.8 into 10 power minus 3 plus ਹਿੰਨ ਜੋ ਉਠਾਂਦੋ ਆਲੋ ਛਾਇ ਬਾਬਾ 2 ਆ ਆਈ ਵੈਲਿਊ ਹਣੋ 1.8 into 10 raise power minus 3 ਹਾਣੇ ਨੂੰ ਕੱਢੀ ਦੋ ਜਵਾਬ ਆਲ ਹੇ ਥੀ ਨੀ ਦੋ ਸਾਗੋ 1.8 into 10 raise power minus 3 ਆਈ plus ਹੇ ਕਮ ਥੀ ਨੀ ਦੋ 3.6 into 10 raise power minus 3 अच्छा हाने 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 हिन के चदा 5.4 करो तो जी 5.4 into 10 raise power minus 3 minus 3 करो हां को minus 3 ही नो सर
मल्टीप्लिकेशन में पावर प्लस ही ना नहीं करेगा चेंज करेगा डिवीजन में फटे थी ना जेको इस्तेमाल कंदो आहे मेडिकल पर्पस में ज़ख़्मनि खे भरण जे लाइ टू फिल वाउंड्स ज़ख़्मनि खे लॻाइबो आहे जीअं ज़ख़्म कचो हुजे वो सही थी वञे हाणे चई ला इट्स सॉल्युबिलिटी इन वाटर एट 25 डिग्री सेंटीग्रेड इज 1.43 इनटू 10 पावर माइनस 2 मोल पर डेसीमीटर हिन जा ऑलरेडी मोल मिलियल मां हिते छा ॾिना बाबा ग्राम ग्राम खे छा में कन्वर्ट कयो मां मोल में हिते ऑलरेडी मोल मिलियल आहिनि माना कन्वर्ट करण जी ज़रूरत नाहे अच्छा वाट इज इट्स केस माना हाणे हे हे जेको टर्म हिते कयो आहे इहो तव्हां न कजो बाक़ी जीअं हे ॻाल्हि सॼो त हलायो सिग्नल हाणे ॿियो प्रॉब्लम ॾिसो इन ते न इन खे मतलबु साफ़ कयां मतलबु कैलकुलेशन ऑफ के एस पी कैलकुलेट कयो के एस पी कंहिंखे मां सॉल्युबिलिटी मां ॾिसो हे सॉल्युबिलिटी मां ॾिनी आहे मां बार बार चवां थो अगरि ग्राम में मिलियलु हुजे त मोल में कन्वर्ट कजो मोल में मिलियलु हुजे छॾे ठीकु आहे हे प्रॉब्लम अची वियो तव्हांखे हाणे केस इन जो टू आहे त कैलकुलेशन ऑफ सॉल्युबिलिटी हाणे छा खे कैलकुलेट कंदो बाबा सॉल्युबिलिटी खे अच्छा के मां फ्रॉम केस फ्रॉम केस बी माना इन केस में इफ वी आर गिवन जेकॾहिं असांखे मिलियल आहे छा मिलियल आहे बाबा केस बी सॉल्युबिलिटी प्रोडक्ट मिलियल आहे वी कैन फाइंड असां ॻोल्हे सघूं था दी सॉल्युबिलिटी छा ॻोल्हे सघूं था बाबा हाणे इन ते हिकिड़ो प्रॉब्लम आहे मां खणी आयो तव्हांजे लाइ इहो थोरो ॾुखियो प्रॉब्लम आहे पर थोरो इहो मैथमेटिक प्योर मैथ जी हूंदी आहे उहा हिन खणी इस्तेमालु कयां आयो न आयो त मदद कजो हेल्प कजो हाणे हिते साल्ट आहे कैल्शियम हाइड्रो ऑक्साइड कैल्शियम हाइड्रो ऑक्साइड हैज़ अ के एस पी वैल्यू इन जो के एस पी वैल्यू आहे इज 6.5 इंटू 10 रेस पावर माइनस 6 फाइंड इट्स सॉल्युबिलिटी के एस पी ॾिनी अथई ऐं पुछे छा थो बाबा सॉल्युबिलिटी पुछे इहो आहे प्रॉब्लम एॾो वॾो बि न कनि पर थोरो ट्रिकी आहे सम्झो इक्वेशन हिकिड़ी ॿी ॻाल्हि हे इक्वेशन तव्हां वेठा आहियो रचनि न त ठाहींदो तप हाणे कीअं हिकिड़ो साल त छा लिखियो बाबा एफ ई ओ एच हाणे मां तव्हांखे चवां थो हिन जी इक्विलिब्रियम वारी इक्वेशन ठाहियो त तव्हांजो वठण रचे कीअं तव्हांखे ख़बर आहे त एफ ई अलॻि थी वेंदो एफ ई अलॻि थी वेंदो ओ एच अलॻि थी वेंदो ओ एच अलॻि थी वेंदो हाणे ओ एच ते केतिरी चाल हूंदी आहे माइनस वन अच्छा घणा ओ एच आहिनि मुंहिंजा बच्चा टे हिन जा टे लिखंदो अच्छा अगरि हिन ते माइनस वन आहे त टे माना टे माइनस पासे वारे ते घणा प्लस हूंदा हलो मुंहिंजो साल ॿुधायो PBCL तक़रीबन ठहियल पर तव्हां अचे सही आहे मथां न बीहे दॿो PBCL हाणे PBCL जॾहिं आयोनाइज़ थींदो तव्हांखे त ख़बर कान्हे न पी बी ते अलाए प्लस वन आहे अलाए प्लस टू आहे अलाए प्लस थ्री आहे तव्हां माइनस वारे खे रुॻो चेक कयो पी बी खे ईअं ई लिखो हाणे क्लोरीन ते चार्ज हूंदी आहे माइनस वन
ਘਣਾ ਕਿਲੋਰੀਨ ਮੋਜਾ ਬੱਚਾ ਮੈਂ ਮਨਾ ਮਾਈਨਸ 2 ਤਾਂ ਪੀਪੀ ਤੇ ਕਿਤਰੀ ਦੀ ਹਰ ਇਹ ਹੀ ਤਮਾ ਹਿੰਦ ਕੇ ਕਰੇ ਨਿੰਦੋ ਨਾ ਸੀ ਏ ਓ ਐਚ 2 ਜਦਾ ਹੈ ਆਇਓਨਾਈਜ਼ ਥੀ ਨੋ ਹਿਕਲੋਰੀ ਦੋ ਸੀ ਏ ਸੀ ਏ ਤੇ ਕਿਤਰੀ ਚਾਲੂ ਹੋ ਗਿਆ ਪਲੱਸ 2 ਓ ਐਚ ਘਣਾ ਦਫਾ ਲਿਖਿਆ ਬਾਬਾ ਇਤੇ ਮਤ ਦਫਾ 2 ਓ ਐਚ ਮਾਈਨਸ ਇਹੋ ਤਾਂ ਗੱਚੀ ਹੋ ਜਾਂ ਮੈਂ ਵੀ ਬਰਾਬਰ ਮੈਂ ਮਿਲਣ ਨੂੰ ਹੋ ਜਾਂ ਤਾਂ ਆਪਾਂ ਅੱਛਾ ਹਾਣੇ ਹਾਣੇ ਕੰਮ ਦੀ ਗੱਲ ਹਾਣੇ ਇਤੇ ਕੇਸ ਕਿ ਮਿਲੇਗਾ ਤਾਂ ਮਿਲੇਗਾ ਬਾਬਾ ਹੇ ਮੈਨੂੰ ਕੀ ਤੋਂ ਮਿਲੇਗਾ ਮੇਰਾ ਬੱਚਾ ਕੇਸ ਕੇਸ ਹਾਣੇ ਗੁੱਟ ਕੇਸ ਇਹਨੇ ਕੀ ਸਾਲਿਬਿਲਿਟੀ ਖਬਰ ਨਾ ਹੈ ਅਲੇ ਕਿਤਨੀ ਹੋ ਜੇ ਉਹ ਖਣਨ ਕਿਤਾਬਨ ਮੇ ਐਕਸ ਲਿਖਾ ਲੋ ਆਪ ਖਣਨ ਕਿਤਾਬਨ ਮੇ ਵਰੀ ਐਸ ਲਿਖਾ ਮਤਲਬ ਇਹਦੀ ਸਾਲਿਬਿਲਿਟੀ ਅਸਾਂ ਖਬਰ ਨਾ ਹੈ ਨਾਲੇ ਕਿਤਰੀ ਹਾਂ ਤਾਂ ਅਸਾਂ ਨੇ ਤੋ ਬੋਲਣੀ ਆ ਨਾ ਤੇ ਜੇ ਕਾਸ਼ੀ ਅਸਾਂ ਕੇ 90 ਰੋ ਜੇ ਅਨਨੋਨ ਜੇ ਅਸਾਂ ਉਹ ਜਿਹੜਾ ਚਾਲੇ ਕਰਨਾ ਐਕਸ ਆ ਹਿੱਤੇ ਚਾਲੇ ਕਰਨਾ ਸੀ 2x ਇਹ ਆਇਆ ਨਾ ਬਿਲਕੁਲ ਹਾਣੇ ਚੋ ਤਮਾ ਇਕੜੀ ਵੀ ਗੱਲ ਦੋ ਲਾਸਟ ਮਾਸ ਸੈਕਸ਼ਨ ਮੇ ਇਹ ਜੋ ਆਡੋਵਰ ਹੋਤੂਆ ਇਹਨੇ ਕੇ ਮਥਾ ਲਿਖੋ ਆਪੋ ਲਿਖੋ ਪਾਵਰ ਵੀ ਲਿਖੋ ਆਪੋ ਲਿਖੋ ਕੋਐਫੀਸ਼ੀਐਂਟ ਕੇ ਹਮੇਸ਼ਾ ਪਾਵਰ ਮੇ ਲਿਖੋ ਆ ਤੇ ਜੇ ਕਰੇ ਬਸ ਇਹ ਕਰੇ ਬਸ ਕਲੀਅਰ ਦਿਓ ਅੱਛਾ ਬਾਹਰ ਜਮਾ ਜੇ ਕੋ ਹਿਤਾਂ ਡਰਾਇਓ ਨਾ ਇਹ ਤਾਂ ਕੋਣ ਡਰਾਇਓ ਆ ਇਹ ਤਾਂ ਕੋਣ ਡਰਾਇਓ ਆ ਛੋਟੇ ਦਿਸ ਨਾ ਇਹਨੇ ਕੀ ਸਾਲਿਬਿਲਿਟੀ ਖਣੀ ਆ ਐਕਸ ਇਹ ਛਾਇਆ ਡੋ ਬਾਈ ਐਕਸ ਹਣ ਜਦ ਅਸਾਂ ਇਕੁਇਲੀਬ੍ਰੀਅਮ ਠਾਈ ਤਾਂ ਸੀ ਤੇ ਬੰਬ ਮਥੇ ਲੋ ਨਿਕੋ ਸਹੀ ਆ ਹਣ ਤਾਂ ਦਿਸੋ ਹਣ ਕੇਸ ਦੀ ਹੋਵੇ ਲੋ ਕਿਤੋ ਮਾ ਹੈ ਕਿ ਉਹ ਵੀ ਰਸੇਟ ਕਰ ਸਕਦਾ ਇਕਨੋ ਦਿਓ ਐਕਸ ਦਿਓ ਥਿਓ 2x ਸਕੁਆਇਰ ਹਣ ਕੇਸ ਦੀ ਹੋਵੇ ਲੋ ਆ ਕਿਤੋ ਬਾਬਾ ਦਿਸੋ 6.5 ਇਨਟੂ 10 ਰੇਸ ਪਾਵਰ ਮਾਈਨਸ 6 ਇਤੋ ਸਮਝ ਮੱਚੇ ਦੋ ਹਲ ਹਣ ਇਹਨੇ ਕਿ ਛਡਾਇਓ ਹਣ ਇਹਨੇ ਕਿ ਛਡਾਈ ਦੋ ਤਾਂ ਜਵਾਬ ਹੀ ਦੋ ਯਾਰ ਗਾਲ ਤੋ ਨਾ ਮੇਰਾ ਸੋਨਾ ਉਹ ਮੇਰਾ ਸੋਨਾ ਕੇਸ ਵੀ ਨਹੀਂ ਬਈ ਜ਼ਬਤੀ ਨਾ ਹੈ ਚੌਥਾ ਮੁਖ ਇਚ ਤੋ ਬਸ ਕਿ ਟ੍ਰਾਈ ਚੱਪਾ 4x ਕਿਉਂ ਹਾਂ ਸਹੀ ਆ ਹਾਂ 4x ਕਿਉਂ ਬਣ ਹੈ ਜੇ ਕੋ 4 ਆ ਹੈ ਦੇ ਮਲਟੀਪਲਾਈ ਕਰੇ ਇਹਦੇ ਸਾਥ ਡਿਵਾਈਡਡ ਇਸ ਤੋ 6.5 ਇਨਟੂ 10 ਰੇਸ ਪਾਵਰ ਮਾਈਨਸ 6 ਡਿਵਾਈਡਡ ਬਾਈ 4 ਇਤੇ ਛਾਪਾ ਚੋ ਬਾਕੀ x ਕਿਉਂ ਬਚੋ ਬਚੋ ਕੋਣ ਬਚੋ ਹਾਂ ਹਾਣੇ ਤਾਂ ਇਹਨੇ ਲੋ ਛਦਾ ਉਸ ਬਲਾ ਤੋ ਐਂਸਰ ਮੁਝੇ ਬਤਾਈ 1.625 एक क्यूब रूट यानी मैं हक्की क्यूब आ अच्छा और इतना करना सी 1.625 इनटू 10 रेस पावर माइनस 6 से क्यूब रूट किए चला बाबा 1 अपॉन 3 3 लिखो इज इक्वल टू इतने चाहे बाबा x क्यूब लिखी आई ने जो बचे बाबा 1 अपॉन 3 बाबा है 3 3 में कट गई नहीं लो तुम्हारा वैल्यू छा बचो खाली x बचो x बना सॉल्युबिलिटी x बना सॉल्युबिलिटी और इतने चला बचे जवाब बचे सॉल्युबिलिटी है ਇਹਨੇ ਕਿਛ ਲਾਈ ਦੋ ਨਾ ਇੱਕ ਤੋਂ ਕੀ ਫੇਵਰ ਜੀ ਕਿਛ ਬਾਕੀ ਇਹਨੇ ਕਿਛ ਲਾਈ ਦੋ ਆਈ ਥਿੰਕ 1.1275 ਨਹੀਂ ਕੁਝ ਆਇਆ ਇਸ ਬਾਰ ਇਸ ਕੇ ਤੋਂ ਦੋ ਜੀ ਇਸ ਕਿਊਬ ਰੂਟ ਚਲਾਣਾ ਚਾਹੀਦਾ ਸੀ ਸਰ 16.25 16 16 ਨਾ ਚਲਾਵੇ
अलग पुके पुदा जी पाए बाबू दावर नहीं अच्छा हिते 2x हिते 3x 5